प्रोग्राम जुर्म अंजाम के साथ मैं हूं तारिक हफीज। नाज़रीन, डॉक्टर का पेशा खिदमत का पेशा है और खुसूसन डॉक्टर को कहा भी जाता है कि वो इंसानियत की खिदमत करता है, लेकिन क्या कीजिए कि हमारे मुआशरे में बहुत से ऐसे डॉक्टर्स हैं कि जो खिदमत की बजाय एक जानब तो इंसानी जाने ज़ाया कर रहे हैं तो दूसरी जानब माल बटोरते हैं और इसी वजह से वो डॉक्टर बन जाते हैं। इन नाम निहाद डॉक्टर्स ने उन डॉक्टर्स को भी बदनाम कर दिया जो कि हकीकतन खिदमतें खल्क कर रहे हैं। हमारा ईमान है जिंदगी मौत अल्लाह के हाथ में है और इंसान उसी डॉक्टर के पास जाता है जो खुसूसन इलाज जानता हो। डॉक्टर्स की जगह अताई डॉक्टर्स भी आ चुके हैं और मुतअद्दिद बार हुकूमत की जानिब से उनका कला कमा करने के लिए, पाबंदी लगाने के लिए उनके क्लिनिक्स भी दिन रात सील किए जाते हैं। के बावजूद अताई डॉक्टर्स की भरमार है और किसी को इल्म ना है कि ये हकीकतन डॉक्टर है या फिर अताई डॉक्टर, क्योंकि हर शख्स ने अपने बोर्ड के साथ डॉक्टर का लफ्ज जो है वो लगा रखा है। 2 माह का बच्चा मासूम नन्नी जान अताई डॉक्टर के पास लेकर उसके वालदैन गए। वालदैन को इल्म ना था कि ये डॉक्टर है या फिर अताई डॉक्टर। उस डॉक्टर को यह इल्म नहीं था कि बच्चे को किस तरह से ट्रीट करना है और फिर वही हुआ जो अक्सर होता है और वालिद अभी तक पछतावे में है। एक रात यही गए हैं डॉक्टर खान को दवाई लैन, बच्चे फियाज खान को असी उन्हों को जाके कहा कि बच्चे चेक करो बहार है। उन्हें चेक किया, उन्हें कहा सौद उत्ते बहार है। ते असी गया कि हुण इहदा इलाज की, उन्हें कहा जी मैं टीका लावांगे इहनूं। असी गया कि सौद उत्ते बहार है ते टीका लाओगे इहदा फिर हाल की होएगा। उन्हें कहा कि इहनूं कुछ नहीं होएगा, तुसीं डॉक्टर नहीं है, मैं डॉक्टर हाँ। मैं कहा ठीक है तुसीं डॉक्टर हो। तो उन्हें मुड़ के जो इंजैक्शन लाया, उन्हें कहा इंजैक्शन मैं लावांगा, मेरी जिम्मेदारी है, कुछ भी होएगा बच्चे नूं मेरी जिम्मेदारी है। उन्हें रात इंजैक्शन लाया, जो इंजैक्शन लाया असी घर आ गए, आ गए असी लम्मे पे आके बच्चे ने दुध शुद्ध पियाया। उस बाद बच्चा सुकून नाल सौ गया, असी भी सौ गए क्योंकि असी थके थके सौ गए। उस बाद सुबह 5 बजे जो उठ के देखिया बच्चे नूं, बच्चा होश कोई नहीं, असी मुड़ के लै गए नवाज शरीफ हस्पताल चले गए। नवाज शरीफ हस्पताल वाले ने कहा कि तुहाडा बच्चा खत्म हो चुका है, जदों का तुसीं कितें रात का घर रखिया उदों का ही खत्म है। उस बाद फिर असी छदरे थाने गए हैं, छदरे थाने जाके उन्होंने दसिया जाके सारा। उन्होंने मुड़ के चौंकी फोन किया, चौंकी वाले उन्होंने कहा जी इन्हों का जो है इन्हों नबेड़ो, चैक करो जाके रिपोर्ट की मसला है। चौंकी वाले ने अगो असी चौंकी वाले को आए हैं, चौंकी वाले के 3 मुलाजम इतने आए, उन्होंने आके देखा हवाला, उत्थे भी गए, उन्होंने भी हवाला देखा, मुड़ के हवाला दे के वो चले गए। उन्होंने सानू कोई गल नहीं दसी कि करना की नहीं करना, वो चले गए। अं मुड़ के उस बाद चौंकी गए हैं शामी, उन्होंने को जाके असं उत्थे अंदर गए हैं, मिले हैं ASI नूं। उन्होंने सानू कहा जी तुसीं बाहर जाके बैठो, थानेदार साहब आते हैं, फिर तुम अं दसने की मसला की करना है। उन्होंने फिर साड़ी गल नहीं सुनी, फिर असी छदरे थाने फिर दोबारा गए रान एवं। उन्होंने दरखास्त लिखी, उतों बहरों दरखास्त लाई, उन्होंने दिती अंदर, उत्ते थानेदार जरा वड्डा अफसर है उन्होंने, उन्होंने दिती, उन्हें फिर परचा यदा किया। फिर मुड़ के वह कहें कि 2 गवाइयां लियाओ अपनिया, कि 2 गवाइयां लियाओ, फिर असं बच्चे का पोस्टमार्टम करांगे कि तुहाडे नाल भेजांगे। उस बाद असं फिर हूँ आए, हूँ गवाइया लैन आए हाँ। बच्चे की वालदा के मुताबिक बच्चे को जब वहां पर ले जाया गया और 2 माह के मासूम बच्चे को डॉक्टर की जानिब से गलत इंजेक्शन लगाया गया जो रिएक्शन कर गया और उसके बाद बच्चा मौके पर ही जांबहक हो गया। डॉक्टर को जैसे ही पता चला वो वहां से फरार हो गया। मैंने हम दो सारे यहाँ से गए हैं तो हमने कहा डॉक्टर से दवाई ले लेते हैं, तो बुखार इतना तेज था तो मैंने कहा दवाई हल्की फुल्की दे दें हमें, तो वो कहता है नहीं टीका लगेगा इसको, तो मैं कहा हमने सारे घर वालों ने कहा कि टीका नहीं लगाना, कहता है 100 से ज़्यादा बुखार है, तो हमने कहा कि टीका नहीं लगाना, तो कहता है आप डॉक्टर नहीं हम डॉक्टर हैं, तो इसलिए उसने टीका लगा दिया। जब से टीका लगाया उसने कहा आराम से जाकर घर पर सो जाएगा, आपको कोई मसला नहीं होगा, दवाई मैंने दे दी है, टीका इसको लगा दिया है, तो बस आराम से सो जाएगा। हमें तो ये पता था कि बच्चों के हक पे सारे सही थे, हमें ये नहीं पता था कि इसने ये ऐसा टीका लगा देना मेरे बेटे को। हमने पहली दफा इसे दवाई ली कैसी आई कहने के साढ़े बच्चे नूं
ਹਿਫਾਜ਼ਤ ਕੀਤੀ ਜਾਏ। ਘੰਟੇ ਨੂੰ 18 ਘੰਟੇ ਹੋ ਗਏ ਨੇ, 18 ਘੰਟੇ ਨੂੰ, 18 ਘੰਟੇ ਤੋਂ ਹੁਣ ਟਾਈਮ ਦੇਖ ਲਓ ਤੁਸੀਂ ਕੀ ਹੈ ਕਿ ਅਸੀਂ ਹੁਣ ਦੱਸ ਕੀ ਕਰੀਏ ਇਹਨਾਂ ਨੂੰ, ਕਿ ਸਾਡੀ ਹੈ ਕੋਈ ਗੱਲਬਾਤ ਨਹੀਂ ਹੈਗੀ। ਸਾਰੇ ਯਹਾਂ ਪੇ ਘਰ ਵਾਲੇ ਕਹਿਤੇ ਵਹਾਂ ਪੇ ਵੋ ਡਾਕਟਰ ਸਹੀ ਹੈ ਸਹੀ ਹੈ, ਹਮਨੇ ਕਿਹਾ ਚਲੋ ਠੀਕ ਹੈ ਸਹੀ ਹੈ ਚਲੋ ਲਗਾ ਲੇਤੇ ਹੈਂ, ਤੋ ਉਸਨੇ ਦਵਾਈ ਦੇਣੇ ਕੇ ਬਜਾਏ ਉਸਨੇ ਟੀਕਾ ਲਗਾ ਦਿਆ। ਮੈਂ ਕਿਹਾ ਹਲਕ, ਮੇਰੇ ਮੀਆਂ ਨੇ ਕਿਹਾ ਕਿ ਹਲਕਾ ਫੁਲਕਾ ਇਸਕੋ ਬੁਖਾਰ ਹੈ ਤੋ ਫਿਰ ਟੀਕਾ ਲਗਾਏ। ਉਸਨੇ ਕਿਹਾ ਕੋਈ ਬਾਤ ਨਹੀਂ, ਟੀਕਾ ਮੈਨੇ ਲਗਾ ਦਿਆ, ਆਪਕੋ ਕੋਈ ਪਰੇਸ਼ਾਨੀ ਹੋਏਗੀ ਆਰਾਮ ਸੇ ਜੇ ਸੋ ਜਾਏਗਾ, ਆਪਕੋ ਟੈਨਸ਼ਨ ਲੈਣੇ ਕੀ ਜ਼ਰੂਰਤ ਨਹੀਂ ਹੈ। ਪਰਚਾ ਉਹਨਾਂ ਨੇ ਕੀਤਾ, ਕਹਿੰਦੇ ਅਸੀਂ ਪਰਚਾ ਕਰ ਦਿੱਤਾ, ਉਹਨਾਂ ਨੇ ਪਰਚੀ ਮੈਨੂੰ ਦਿੱਤੀ, FIR ਦੀ ਜਿਹੜਾ ਥਾਣੇ ਦੀ ਪਰਚੇ ਦੀ ਪਰਚੀ ਉਹਨਾਂ ਮੈਨੂੰ ਦਿੱਤੀ ਨੰਬਰ, ਹਾਂਜੀ ਉਹ ਮੈਨੂੰ ਉਹਨਾਂ ਨੇ ਦਿੱਤੀ। ਉਹਨਾਂ ਕਿਹਾ ਤੁਸੀਂ ਅਗਵਾਈਆਂ ਦੋ ਲਿਆਓ, ਫਿਰ ਅਸੀਂ ਇਹਦੇ ਨਾਲ ਬੰਦਾ ਭੇਜਣੇ ਤੁਹਾਡੇ, ਇਹਦਾ ਜਾ ਕੇ ਪੋਸਟਮਾਰਟਮ ਕਰਵਾਉਂਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਕਾਰਵਾਈ ਸ਼ੁਰੂ ਕਰਾਂਗੇ। ਉਸਨੇ 200 ਰੁਪਿਆ ਲਿਆ ਹਮਸੇ, 200 ਰੁਪਿਆ ਲਿਆ, ਇੱਕ ਟੀਕਾ ਲਗਾਉਣੇ ਕਾ, ਇੱਕ ਸ਼ਰਬਤ ਦੇਣੇ ਕਾ, ਬਸ ਕਹਿ ਰਹਾ ਆਪਕੋ ਟੈਨਸ਼ਨ ਲੈਣੇ ਕੀ ਜ਼ਰੂਰਤ ਨਹੀਂ ਹੈ, ਬਿਲਕੁਲ ਆਰਾਮ ਸੇ ਬੈਠ ਜਾਏਗਾ ਸੋ ਜਾਏਗਾ, ਆਪਕੋ ਪਰੇਸ਼ਾਨੀ ਹੋਣੇ ਕੀ ਬਾਤ ਨਹੀਂ ਹੈ। ਹਮਨੇ ਕਿਹਾ ਚਲੋ ਠੀਕ ਹੈ ਸੋ ਗਿਆ, ਦਵਾਈ ਦੀ ਹੈ ਮੇਰੀ ਦਰਾਨੀ ਹੈ ਉਸਨੇ ਦਵਾਈ ਦੀ ਹੈ, ਮੈਨੇ ਦੁੱਧ ਪੀ ਲਾਇਆ, ਮੈਂ ਕਿਹਾ ਫਿਕਰ ਚਲੋ ਟੈਨਸ਼ਨ ਖਤਮ ਹੋ ਗਈ ਹੈ। ਹਮਨੇ ਕਿਹਾ ਜੇ ਸੋ ਗਿਆ ਚਲੋ ਹਮ ਵੀ ਸੋ ਜਾਏ, ਇਤਨੇ ਥਕੇ ਹੋਏ ਤੇ ਹਮ ਵੀ ਪਰੇਸ਼ਾਨ, ਇਤਨੇ ਹੋਏ ਕਭੀ ਉਧਰ ਕਭੀ ਉਧਰ ਭਾਗ ਰਹੇ ਥੇ, ਇਸ ਲਈ ਹਮਨੇ ਕਿਹਾ ਚਲੋ ਇਸਕੋ ਦਵਾਈ ਮਿਲ ਗਈ ਹੈ ਸੋ ਗਿਆ, ਚਲੋ ਹਮ ਵੀ ਸੋ ਜਾਤੇ ਹੈ। ਹਮੇ ਜਬ ਸੁਬਹਾ ਮੈਂ ਉੱਠੀ ਹੂੰ, ਜਬ ਮੈਨੇ ਆਪਣੇ ਬੇਟੇ ਕੋ ਦੇਖਾ ਤਾਂ ਮੇਰਾ ਬੇਟਾ ਕਹਿ ਰਿਹਾ ਬਸ ਖਤਮ ਹੀ ਹੋ ਗਿਆ ਵਾ। ਡਾਕਟਰ ਸਾਹਿਬ ਗਾਇਬ ਹੋ ਗਏ ਨੇ, ਭੱਜ ਗਏ ਨੇ, ਉਹਨਾਂ ਦੇ ਘਰ ਦੇ ਇੱਥੇ ਆਉਂਦੇ ਰਹੇ ਨੇ, ਆ ਗਏ ਫਿਰ ਸਾਨੂੰ ਕਹਿੰਦੇ ਨੇ ਕਿ ਸਾਡੇ ਬੱਚੇ ਕੋ ਗਲਤੀ ਹੋ ਗਈ ਹੈ, ਬੱਚੇ ਕੋ ਗਲਤੀ ਹੋ ਗਈ, ਤੁਸੀਂ ਮਾਫ਼ ਕਰਦੇ ਸੀ, ਕਿਹਾ ਮਾਫ਼ ਕਾਹਦਾ ਕਰ ਦਈਏ, ਫਿਰ ਕਦੀ ਕਿਸੇ ਨੂੰ ਭੇਜ ਦਿੰਦੇ ਨੇ, ਕਹੇ ਤੁਹਾਨੂੰ ਪੈਸੇ ਦੇ ਦਿੰਦੇ ਹਾਂ ਕਿ ਸਾਡੀ ਜਾਨ ਛੱਡ ਦਿਓ, ਅਸੀਂ ਕਿਹਾ ਅਸੀਂ ਪੈਸੇ ਕਿਸ ਚੀਜ਼ ਦੇ ਲਈਏ, ਸਾਨੂੰ ਇਨਸਾਫ਼ ਚਾਹੀਦਾ, ਸਾਡਾ ਬੱਚਾ ਉਹਨੇ ਮਾਰਿਆ ਕਿਵੇਂ, ਜਦੋਂ ਅਸੀਂ ਖੁਦ ਮੂੰਹ ਨੂੰ ਗਿਆ ਕਿ ਟੀਕਾ ਨਾ ਲਾ, ਬਾਹਰ ਚੈੱਕ ਕਰ, ਉਹਦੇ ਕੋਲ ਥਰਮਾਮੀਟਰ ਨਹੀਂ ਹੈਗਾ ਚੈੱਕ ਕਰਨ ਵਾਲਾ, ਜਿਹੜਾ ਉਹਨੇ ਲਾ ਕੇ ਚੈੱਕ ਕਰਨਾ ਬਾਹਰ, ਉਹ ਚੀਜ਼ ਨਹੀਂ, ਕਹਿੰਦਾ ਮੇਰੇ ਕੋਲ ਚੀਜ਼ ਨਹੀਂ, ਤੂੰ ਡਾਕਟਰ ਨਹੀਂ ਮੈਂ ਡਾਕਟਰ ਹਾਂ, ਤੂੰ ਮੇਰੇ ਤੋਂ ਜ਼ਿਆਦਾ ਨਹੀਂ ਜਾਣਦਾ। 5 ਵਜੇ ਮੈਂ ਉੱਠਦੀ ਹੂੰ ਨਾ, ਆਟਾ ਵਗੈਰਾ ਗੁੰਨਾ ਹੋਤਾ ਹੈ, ਮੇਰੇ ਸੁਸਰ ਨੇ ਕਾਮ ਪੇ ਜਾਣਾ ਹੋਤਾ ਹੈ, ਇਸ ਲਈ ਮੈਂ 5 ਵਜੇ ਉੱਠ ਜਾਤੀ ਹੂੰ। ਮੈਂ ਉੱਠੀ ਹੂੰ, ਇਸਕੋ ਮੈਨੇ ਪਹਿਲੇ ਦੇਖਾ, ਮੈਂ ਕਿਹਾ ਦੁੱਧ ਵੀ ਲਾ ਦੂੰ ਇਸਕੋ, ਦੇਖਾ ਤੋ ਯੇ ਖਤਮ ਹੋ ਚੁੱਕਾ ਥਾ। ਸਰ ਮੇਰਾ ਕਰੀਬੀ ਰਿਸ਼ਤੇਦਾਰ ਹੈ, ਇਹ ਸੁਬਹਾ ਪਤਾ ਲੱਗਾ ਸਾਨੂੰ ਵੀ ਇਹ ਮਸਲਾ ਬਣ ਗਿਆ, ਠੀਕ ਹੈ ਨਾ, ਕਿ ਡਾਕਟਰ ਕੋਲ ਗਏ ਨੇ, ਇੱਕ ਬੁਖਾਰ ਸੀ, ਤੇਜ਼ ਬੁਖਾਰ ਸੀ, ਉਹਨੇ ਚੈੱਕ ਕੀਤਾ, 102 ਸੀ, 3 ਸੀ, 4 ਸੀ, ਇਹਨਾਂ ਨੇ ਕਿਹਾ ਵੀ ਇਹ ਕਿ ਬਹੁਤ ਤੇਜ਼ ਬੁਖਾਰ ਹੈ, ਕੋਈ ਨਾਰਮਲ ਜੀ ਦਵਾਈ ਦੇ ਦਿਓ ਜਿਹਦੇ ਨਾਲ ਬੁਖਾਰ ਉਤਰ ਜਾਵੇ। ਉਹਨੇ ਕਹਿੰਦੀ ਜੀ ਮੈਂ ਇੰਜੈਕਸ਼ਨ ਲਾਉਣਾ, ਇਹਨਾਂ ਕਿਹਾ ਇੰਜੈਕਸ਼ਨ ਰਹਿਣ ਦਿਓ ਕਿਤੇ ਨੁਕਸਾਨ ਨਾ ਦੇ ਜਾਵੇ। ਉਹਨਾਂ ਕਿਹਾ ਜੀ ਮੈਂ ਡਾਕਟਰ ਹਾਂ, ਤੁਸੀਂ ਨਹੀਂ ਗਏ, ਇੰਜੈਕਸ਼ਨ ਮੇਰਾ ਨੁਕਸਾਨ ਦੇਵੇ ਉਹਦਾ ਜ਼ਿੰਮੇਵਾਰ ਮੈਂ ਹਾਂ, ਠੀਕ ਹੈ। ਲੇਕਿਨ ਬੱਚੇ ਦੀ ਰਾਤ ਹੀ ਡੈਥ ਹੋ ਗਈ ਸੀ। ਕੁਛ ਨਹੀਂ, ਫਿਰ ਨਵਾਜ਼ ਸ਼ਰੀਫ ਹਸਪਤਾਲ ਗਏ ਥੇ, ਵਹਾਂ ਸੇ ਫਿਰ ਇੱਧਰ ਆਏ, ਉਨਕੇ ਯੇ ਖਤਮ ਹੋ ਗਿਆ, ਕਬ ਕਾ ਖਤਮ ਹੋ ਚੁੱਕਾ ਹੈ, ਅਬ ਲੈ ਕੇ ਆ ਰਹੇ ਇਸਕੋ। ਹਮੇ ਯਹੀ ਪਤਾ ਤਾਂ ਪਤਾ ਨਹੀਂ, ਵੈਸੇ ਹੀ ਸਾਂਸ ਰੁਕ ਗਈ ਇਸਕੀ, ਉਹਨੇ ਸਹੀ ਤਰ੍ਹਾਂ ਤਸੱਲੀ ਸੇ ਚੈੱਕ ਕੀਆ, ਉਸਨੇ ਕਹੀ ਇਹ ਤਾਂ ਕਬ ਕਾ ਫੋਤ ਹੋ ਚੁੱਕਾ। ਸੋ ਦੇ ਉੱਤੇ ਦੱਸਿਆ, ਉਹਨੇ ਕਿਹਾ ਸੋ ਦੇ ਉੱਤੇ ਵੀ ਐਵੇਂ ਹੱਥ ਫੜ ਕੇ ਉਹਨੇ ਕਹਿਤਾ, ਬਸ ਜੀ ਇਹਨੂੰ ਸੋ ਦੇ ਉੱਤੇ ਬਾਹਰ, ਮੈਂ ਟੀਕਾ ਲਾਵਾਂਗਾ, ਕਿ ਮੁੜ ਕੇ ਸਕੂਨ ਨਾਲ ਸੋਈਏਗਾ, ਤੁਹਾਨੂੰ ਕੋਈ ਟੈਨਸ਼ਨ ਨਹੀਂ, ਇਹ ਉਹਨੇ ਸਾਡੀ ਟੈਨਸ਼ਨ ਕੱਢ ਦਿੱਤੀ ਜੀ, ਅਤੇ ਸਾਡਾ ਬੱਚਾ ਉਹਨੇ ਮਾਰਤਾ। ਇਸ ਲਈ ਨਹੀਂ ਦਿਖਾਏ ਕਿ ਹਮ ਚਾਹਤੇ ਕਿ ਮੇਰੇ ਬੇਟੇ ਕੇ ਸਾਥ ਜੋ ਹੋਇਆ ਉਹ ਕਿਸੀ ਕੇ ਬੱਚੇ ਕੇ ਸਾਥ ਨਾ ਹੋ, ਹਮ ਨਹੀਂ ਇਹ ਚਾਹਤੇ, ਹਮੇ ਇਨਸਾਫ਼ ਚਾਹੀਏ ਕਿ ਮੇਰੇ ਜੋ ਬੇਟੇ ਕੇ ਸਾਥ ਹੋਇਆ ਕਿਸੀ ਕੇ ਬੱਚੇ ਕੇ ਸਾਥ ਨਾ ਹੋ, ਮੇਰੇ ਦਿਲ ਪੇ ਜੋ ਬੀਤ ਰਹੀ ਹੈ ਮੁਝੇ ਹੀ ਪਤਾ ਹੈ। ਡਾਕਟਰ ਨੇ ਸਾਨੂੰ ਪਤਾ ਲੱਗਿਆ ਕਿ ਉਹ ਡਾਕਟਰ ਨਹੀਂ ਹੈਗਾ, ਉਹਨੇ ਤੰਬੂ ਕਨਾਤ ਵਾਲੀਆਂ ਦੁਕਾਨਾਂ ਪਾਈਆਂ ਸੀ ਪਹਿਲੇ, ਤੰਬੂ ਕਨਾਤ ਦਿੰਦਾ ਸੀ ਲੋਕਾਂ ਨੂੰ, ਉਸ ਬਾਅਦ ਉਹਨੇ ਨਾਲ ਹੀ ਡਾਕਟਰੀ ਦਾ ਕੰਮ ਸ਼ੁਰੂ ਕਰ ਲਿਆ। ਇਹ ਨਹੀਂ ਪਤਾ ਸਾਨੂੰ, ਇੱਥੇ ਆਇਆ ਨੂੰ ਡੇਢ ਸਾਲ ਹੋ ਚੱਲਿਆ, ਸਾਨੂੰ ਹੁਣ ਪਤਾ ਲੱਗਿਆ ਕਿ ਉਹ ਡਾਕਟਰ ਨਹੀਂ ਹੈਗਾ, ਅਸੀਂ ਉਹਦੇ ਕੋਲ ਅੱਗੇ ਦਵਾਈ ਨਹੀਂ ਸੀ ਲੈਂਦੇ, ਇਹ ਹੁਣ ਆ ਕੇ ਅਸੀਂ ਉਹਦੇ ਕੋਲ ਦਵਾਈ ਲੈਣ ਲੱਗੇ ਤਾਂ ਸਾਡੇ ਬੱਚੇ ਦਾ ਇਹ ਹਾਲ ਹੋ ਗਿਆ। ਅਸੀਂ ਉਹਦੇ ਕੋਲ ਇਹ ਅੱਗੇ ਇੱਕ ਦੋ ਦਫ਼ਾ ਲਈ ਉਹ ਦੂਸਰੇ ਆਪਣੇ ਬੱਚਿਆਂ ਦੀ, ਇਹਦੀ ਅਸੀਂ ਹੁਣ ਪਹਿਲੀ ਦਫ਼ਾ ਲੈਣ ਲੱਗੇ ਸਾਂ, ਜਿਹੜਾ ਉਹਨੇ ਇੰਜੈਕਸ਼ਨ ਲਾਇਆ ਤਾਂ ਸਾਡਾ ਬੱਚਾ ਫੋਤ ਹੋ ਗਿਆ। ਉਸ ਤੋਂ ਪਹਿਲੇ ਨਵਾਜ਼ ਸ਼ਰੀਫ ਹਸਪਤਾਲ ਗਿਆ, ਉੱਥੋਂ ਦਵਾਈ ਲਈ, ਬੱਚਾ ਬਿਲਕੁਲ ਠੀਕ ਸੀ, ਮੁੜ ਕੇ ਹਲਕਾ ਫੁਲਕਾ ਬੁਖਾਰ ਸੀ, ਮੈਂ ਕਿਹਾ ਇਹਨੂੰ ਚੈੱਕ ਕਰਵਾ ਲੈਂਦਾ ਇਹਨਾਂ ਕੋਲ ਖਾਂ ਕੋਲ,
ਤੇ ਖਾਂ ਕੋਲ ਗਏ ਆ ਤੇ ਖਾਂ ਨੇ ਕਿਹਾ ਜੀ ਇਹਨੂੰ ਸੌ ਦੇ ਉੱਤੇ ਬੁਖਾਰ ਹੈ ਤੇ ਇਹਨੂੰ ਇੰਜੈਕਸ਼ਨ ਹੀ ਲੱਗੇਗਾ ਤੇ ਮੈਂ ਕਿਹਾ ਇਹਨੂੰ ਇੰਜੈਕਸ਼ਨ ਨਾ ਲਾ ਮੈਨੂੰ ਕਹਿੰਦਾ ਤੂੰ ਡਾਕਟਰ ਨਹੀਂ ਮੈਂ ਡਾਕਟਰ ਹਾਂ ਤੇ ਮੈਂ ਕਿਹਾ ਥਰਮਾਮੀਟਰ ਨਾਲ ਬੁਖਾਰ ਚੈੱਕ ਕਰੋ ਕਹਿੰਦਾ ਥਰਮਾਮੀਟਰ ਸਾਡੇ ਕੋਲ ਨਹੀਂ ਹੈਗਾ ਅਸੀਂ ਇੰਜ ਹੀ ਚੈੱਕ ਕਰਨੇ ਹੈ ਉਹਨੇ ਕਿਹਾ ਮੈਂ ਇੰਜ ਹੀ ਚੈੱਕ ਕਰਨਾ ਵਾ ਮੈਂ ਥਰਮਾਮੀਟਰ ਨਹੀਂ ਰੱਖਦਾ ਅਤੇ ਉਹਨੇ ਜਦੋਂ ਟੀਕਾ ਲਾਇਆ ਅਸੀਂ ਘਰ ਆਏ ਹਾਂ ਉਸ ਤੋਂ ਬਾਅਦ ਅਸੀਂ ਵੇਖਿਆ ਕਿ ਬੱਚਾ ਸੌਂ ਗਿਆ ਦੁੱਧ ਸ਼ੁੱਧ ਪੀਤਾ ਨੇ ਸੌਂ ਗਿਆ ਮੁੜ ਕੇ ਜਦੋਂ ਸੁਬਹਾ ਉੱਠੇ ਹਾਂ ਅਸੀਂ ਤਾਂ ਕਿਹਾ ਸੁੱਤਾ ਹੋਣਾ ਸੁਬਹਾ ਜਦੋਂ ਉੱਠੇ ਹਾਂ ਤਾਂ ਬੱਚੇ ਜੀ ਸਾਹ ਨਹੀਂ ਸੀ ਫਿਰ ਅਸੀਂ ਨਵਾਜ਼ ਸ਼ਰੀਫ ਹਸਪਤਾਲ ਲੱਗੇ ਹਾਂ ਉਹਨਾਂ ਨੇ ਕਿਹਾ ਜੀ ਬੱਚਾ ਤੁਹਾਡਾ ਤਾਂ ਬੜੀ ਡੇਢ ਦਾ ਫੋਤ ਹੋ ਗਿਆ ਤੁਸੀਂ ਹੁਣ ਆਏ ਜੀ ਇਨਸਾਫ ਇਹ ਮਿਲੇਗਾ ਕਿ ਇਹ ਯਹਾਂ ਪੇ ਨਾ ਰਹੇ ਜਾਂ ਯਹਾਂ ਸੇ ਚਲਾ ਜਾਏ ਜਾਂ ਇਸਕੋ ਪਕੜਵਾ ਦੇ ਹਮੇ ਫਿਰ ਸਕੂਨ ਹੋਗਾ ਡਾਕਟਰ ਖਾਂ ਕਹਿੰਦੇ ਨੇ ਡਾਕਟਰ ਇਹਦਾ ਡਾਕਟਰ ਫਿਆਜ਼ ਨਾ ਮੇਰੇ ਖਿਆਲ ਇਹਦਾ ਡਾਕਟਰ ਫਿਆਜ਼ ਉਂਝ ਇੱਥੇ ਮਸ਼ਹੂਰ ਹੈ ਡਾਕਟਰ ਖਾਂ ਨਾ ਤੋਂ ਉਹਦਾ ਆਬੂ ਵੀ ਡਾਕਟਰ ਇਹ ਹੈ ਡਾਕਟਰ ਨਹੀਂ ਹੈਗਾ ਅਤੇ ਅਸੀਂ ਸੁਬਹਾ ਉੱਥੇ ਗਏ ਹਾਂ ਅਤੇ ਮੁੜ ਕੇ ਉਹ ਫਰਾਰ ਹੋ ਗਿਆ ਭੱਜ ਗਿਆ ਦੁਕਾਨ ਬੰਦ ਕਰਕੇ ਨੱਠ ਗਿਆ ਉਹਦੇ ਕੋਲ ਜਿਹੜਾ ਅੰਦਰ ਮੁੰਡਾ ਸੀ ਉਹ ਵੀ ਗਾਇਬ ਹੋ ਗਿਆ ਜਿਹੜਾ ਉਹਨੇ ਅੰਦਰ ਰੱਖਿਆ ਉਹ ਵੀ ਗਾਇਬ ਹੋ ਗਿਆ ਅਸੀਂ ਤਾਂ ਇਹੀ ਕਹਿੰਦੇ ਕਿ ਸਾਡੀ ਮਦਦ ਕੀਤੀ ਜਾਏ ਜੋ ਇਹਨੇ ਗਲਤੀ ਕੀਤੀ ਇਹਨੂੰ ਸਜ਼ਾ ਉਹਦੀ ਮਿਲਣੀ ਚਾਹੀਦੀ ਕੱਲ੍ਹ ਨੂੰ ਕਿਸੇ ਧੀ ਪੁੱਤਰ ਨਾ ਹੋਵੇ ਇੱਥੇ ਜਿਹੜਾ ਕਲੀਨਿੰਗ ਇਹਦਾ ਹੈ ਖਤਮ ਹੋਈਏ ਕਿ ਕੱਲ੍ਹ ਨੂੰ ਕਿਸੇ ਹੋਰ ਬੱਚੇ ਨਾਲ ਜ਼ਿਆਦਤੀ ਨਾ ਹੋਵੇ ਅਸੀਂ ਕਿਸੇ ਕਿਸਮ ਦਾ ਕਿਸੇ ਕੋਈ ਪੈਸਾ ਨਹੀਂ ਲਾਉਣਾ ਕਿਸੇ ਕਿਸਮ ਦੀ ਕੋਈ ਸਾਡੀ ਇਹਦੇ ਨਾਲ ਸੁਲਾਨਾਮਾ ਨਹੀਂ ਅਸੀਂ ਇਹ ਕਹਿੰਦੇ ਹਾਂ ਕਿ ਇੱਥੇ ਕੱਲ੍ਹ ਨੂੰ ਕਲੀਨਿੰਗ ਨਾ ਇਹਦਾ ਹੋਵੇ ਕਿ ਕੱਲ੍ਹ ਨੂੰ ਕਿਸੇ ਹੋਰ ਧੀ ਪੁੱਤਰ ਦੀ ਜਾਨ ਨਾ ਲਵੇ ਜਿਵੇਂ ਦੇ ਸਾਡੇ ਪੁੱਤਰ ਦੀ ਲਈ ਕੁਛ ਹਮ ਗਏ ਥੇ ਵਹਾਂ ਪੇ ਉਸਨੇ ਹਮੇ ਸਾਰੇ ਗਏ ਥੇ ਵਹਾਂ ਪੇ ਹਮੇ ਸਭ ਨੇ ਬਾਹਰ ਬਿਠਾ ਦੇ ਕਿ ਤੁਮ ਬਾਹਰ ਜਾਓ ਬੜਾ ਅਫਸਰ ਆਏਗਾ ਵੋ ਬਾਤ ਕਰੇਗਾ ਫਿਰ ਤੁਹਾਰੀ ਸਾਰਾ ਕੁਛ ਹੋਗਾ ਹਮ ਵਹਾਂ ਸੇ ਉੱਠ ਕੇ ਫਿਰ ਇੱਧਰ ਆ ਗਏ ਮੇਰਾ ਮੀਆਂ ਔਰ ਪੁਲਿਸ ਥਾਲੀ ਪੇ ਚਲਾ ਗਿਆ ਕਿ ਉੱਧਰ ਚਲੇ ਜਾਤੇ ਹੈ ਵਹਾਂ ਪੇ ਸਾਰਾ ਕੰਮ ਹੋ ਜਾਏਗਾ ਵਹਾਂ ਪੇ ਕੀ ਹੈ ਸਾਰਾ ਕੁਛ ਹੋ ਗਿਆ ਉਹਨਾਂ ਨੇ ਕਿਹਾ ਕਿ ਅਬ ਇਸਕਾ ਪੋਸਟਮਾਰਟਮ ਕਰਨਾ ਹੈ ਤੋ ਪੁਲਿਸ ਵਾਲੇ ਆਏਗੇ ਤੋ ਫਿਰ ਇਸਕੋ ਚੈੱਕ ਕਰੇਂਗੇ ਫਿਰ ਲੈ ਜਾਏਗੇ ਕਰਕੇ ਤੋ ਫਿਰ ਇਸਕੋ ਕੁਛ ਕਰੇਂਗੇ ਬਸ ਮੈਂ ਇਹੀ ਕਹਿਣਾ ਚਾਹਤੀ ਹੂੰ ਮੇਰੇ ਬੇਟੇ ਕੇ ਸਾਥ ਜੋ ਹੋਆ ਵੋ ਕਿਸੀ ਕੇ ਬੇਟੇ ਕੇ ਸਾਥ ਨਾ ਹੋ ਮੈਂ ਇਹੀ ਚਾਹਤੀ ਹੂੰ ਇਹ ਮੁਝੇ ਪਤਾ ਹੈ ਜੋ ਮੇਰੇ ਬੇਟੇ ਕੇ ਸਾਥ ਕਿਆ ਹੋਆ ਹੈ ਇਹ ਮੈਂ ਇਹ ਨਹੀਂ ਚਾਹਤੀ ਕਿ ਕਿਸੀ ਕੇ ਬੇਟੇ ਕੇ ਸਾਥ ਹੋ ਵੋ ਫਿਰ ਯਹਾਂ ਪੇ ਫਿਰਤਾ ਰਹੇ ਯਹਾਂ ਪੇ ਖੋਲ ਕੇ ਬੈਠਾ ਰਹੇ ਦੁਕਾਨ ਹਮ ਇਹ ਨਹੀਂ ਚਾਹਤੇ ਆਜ ਮੇਰੇ ਸਾਥ ਹੋਆ ਇਹ ਕੱਲ੍ਹ ਕਿਸੇ ਕੇ ਸਾਥ ਹੋਗਾ ਉਸਕੇ ਦਿਲ ਕੇ ਪੇ ਕਿਆ ਬੀਤੇਗੀ ਕਿਸੀ ਔਰ ਕੀ ਮਾਂ ਪਰ ਮੇਰੇ ਦਿਲ ਪੇ ਜੋ ਬੀਤ ਗਏ ਵੋ ਮੁਝੇ ਹੀ ਪਤਾ ਹੈ ਹਮ ਇਹੀ ਚਾਹਤੇ ਹੈ ਕਿ ਮੇਰੇ ਬੇਟੇ ਕੇ ਸਾਥ ਜੋ ਹੋਆ ਵੋ ਕਿਸੀ ਕੇ ਸਾਥ ਨਾ ਹੋ ਬਸ ਅਸੀਂ ਤਾਂ ਇਹ ਕਹਾਂਗੇ ਜਿਹੜੇ ਸਾਡੇ ਨਵੇਂ ਇਮਰਾਨ ਖਾਨ ਸਾਹਿਬ ਆਏ ਨੇ ਉਹ ਸਾਡੀ ਇਹ ਮਨਜ਼ੂਰੀ ਕਰੇ ਪੁੱਛੇ ਦਿਸ਼ੇ ਇਹਨਾਂ ਨੂੰ ਕੀ ਮਸਲਾ ਹੈ ਇਹਨੂੰ ਪੂਰਾ ਖਿੱਚਣ ਜਿਹੜੇ ਸਾਡੇ ਪਾਕਿਸਤਾਨ ਦੇ ਚੀਫ ਜਸਟਿਸ ਸਾਹਿਬ ਬਣੇ ਨੇ ਕਿ ਸਾਨੂੰ ਹੈਲਪ ਚਾਹੀਦੀ ਉਹਨਾਂ ਦੀ ਕਿ ਇਹਨਾਂ ਨੂੰ ਆ ਕੇ ਪੁੱਛ ਦਿਸ਼ ਕਰਨ ਪੂਰੀ ਸਖਤੀ ਦੇ ਨਾਲ ਕਿ ਸਾਡੀ ਇਹ ਗੁਜ਼ਾਰਿਸ਼ ਹੈ ਉਹਨਾਂ ਦੇ ਅੱਗੇ ਕਿ ਸਾਨੂੰ ਪੂਰੀ ਹੈਲਪ ਚਾਹੀਦੀ ਉਹਨਾਂ ਦੀ ਸਾਡੀ ਮਦਦ ਹੋਣੀ ਚਾਹੀਦੀ ਕਿ ਸਾਡੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੁਣ ਡਾਕਟਰ ਖਾਂ ਕੋ ਮਿਲਣਾ ਚਾਹੀਦਾ ਜਿਹੜੇ ਸਾਨੂੰ ਆ ਕੇ ਵਾਰ ਵਾਰ ਇਹ ਤਾਂ ਹੁਣ ਉਸ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਕਿ ਮੈਂ ਡਾਕਟਰ ਨਹੀਂ ਹਾਂ ਤਾਂ ਮੈਂ ਡਾਕਟਰ ਬਣਿਆ ਉਸ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਕਿ ਮੈਂ ਕਿਸੇ ਧੀ ਪੁੱਤਰ ਦੀ ਜਾਨ ਲੈ ਰਿਹਾ ਇਸ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਜੇ ਡਾਕਟਰ ਸੀ ਫਿਰ ਭੱਜਦਾ ਨਾ ਫਿਰ ਭੱਜਿਆ ਕਿਉਂ ਜੇ ਡਾਕਟਰ ਹੁੰਦਾ ਫਿਰ ਬਹਿੰਦਾ ਕਿ ਮੈਂ ਡਾਕਟਰ ਹਾਂ ਫਿਰ ਭੱਜਿਆ ਕਿਉਂ